ਕੀਰਾ ਸ਼ਹਿਰ ਦੇ ਮੇਨ ਚੌਂਕ ਦੇ ਕੋਲੋਂ ਲੁਟੇਰੇ 7,20,000 ਦੀ ਨਕਦੀ ਵਾਲਾ ਬੈਗ ਖੋ ਕੇ ਫਰਾਰ ਹੋ ਗਏ। ਇਕੱਤਰ ਵੇਰਵਿਆਂ ਦੇ ਅਨੁਸਾਰ ਲੁੱਟ ਦਾ ਸ਼ਿਕਾਰ ਹੋਇਆ ਵਪਾਰੀ ਕੋਟਕਪੂਰਾ ਦੇ ਨਾਲ ਸੰਬੰਧਿਤ ਹੈ ਅਤੇ ਜੀਰਾ ਅਤੇ ਤਲਵੰਡੀ ਭਾਈ ਵਿਖੇ ਲੁੱਟ ਦਾ ਸ਼ਿਕਾਰ ਹੋਇਆ। ਵਪਾਰੀ ਬੇਸਣ ਅਤੇ ਹੋਰ ਵਸਤਾਂ ਦਾ ਥੋਕ ਦਾ ਵਪਾਰ ਕਰਦਾ ਹੈ ਅਤੇ ਜੀਰਾ ਅਤੇ ਤਲਵੰਡੀ ਭਾਈ ਦੀਆਂ ਦੁਕਾਨਾਂ ਤੋਂ ਉਗਰਾਹੀ ਕਰਨ ਆਇਆ ਸੀ ਅਤੇ ਜਦ ਦੇਰ ਸ਼ਾਮ ਉਗਰਾਹੀ ਕਰਨ ਉਪਰੰਤ ਜੀਰਾ ਦੇ ਬੱਸ ਸਟੈਂਡ ਕੋਲੋਂ ਕੋਟਕਪੂਰਾ ਦੀ ਬੱਸ ਬੈਠਣ ਲੱਗਾ ਤਾਂ ਉੱਥੇ ਆਏ ਅਚਾਨਕ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰਾਂ ਨੇ ਉਸ ਤੋਂ ਪੈਸੇ ਨਾਲ ਭਰਿਆ ਬੈਗ ਖੋਲਿਆ ਅਤੇ ਫਰਾਰ ਹੋ ਗਏ। ਘਟਨਾ ਦਾ ਪਤਾ ਲੱਗਣ 'ਤੇ SPD ਰਤਨ ਸਿੰਘ ਬਰਾੜਾ, ਰਾਜਵਿੰਦਰ ਸਿੰਘ ਰੰਧਾਵਾ, DSP ਜੀਰਾ, ਮੋਹਿਤ ਧਾਵਨਾ, SHO ਚਰਨਜੀਤ ਸਿੰਘ ਰੰਧਾਵਾ, SHO ਸਦਰ, ਪਿੱਪਲ ਸਿੰਘ ਸਾਬ ਇੰਸਪੈਕਟਰ ਅਤੇ ਪੁਲਿਸ ਦੀ ਟੀਮ ਪੁੱਜੀ, ਜਿਨ੍ਹਾਂ ਵੱਲੋਂ ਘਟਨਾ ਸਥਾਨ ਦਾ ਜਾਇਜ਼ਾ ਲੈ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੌਰਾਨ ਲੁੱਟ ਦਾ ਸ਼ਿਕਾਰ ਹੋਏ ਵਪਾਰੀ ਨੇ ਦੱਸਿਆ ਕਿ ਉਸ ਕੋਲੋਂ 7,20,000 ਦੀ ਨਕਦੀ ਖੋਹ ਲਈ ਗਈ ਹੈ। ਇਹ ਸਾਡੇ ਨਾ ਤਕਰੀਬਨ ਕਾਫੀ ਟਾਈਮ ਤੋਂ ਸੋਮ ਬ੍ਰਦਰ ਫੈਕਟਰੀ ਆ ਕੋਟਕਪੂਰਾ ਬੇਸਣ ਦੀ, ਉੱਥੋਂ ਸਾਡੇ ਕੋਲ ਆਉਂਦੇ ਆ, ਇੱਥੋਂ ਕਰਿਆਨੇ ਵਾਲੀਆਂ ਦੁਕਾਨਾਂ 'ਤੇ ਹੋਲਸੇਲਰਾਂ ਦੇ ਮਾਲ ਆਉਂਦਾ ਉਹਨਾਂ ਦਾ, ਉਹ ਕਲੈਕਸ਼ਨ ਕਰਨ ਆਉਂਦੇ ਆ। ਅੱਜ ਉਹ ਕਲੈਕਸ਼ਨ ਕਰਕੇ ਹਰ ਵੀਰਵਾਰ ਹੀ ਆਉਂਦੇ ਆ, ਕਲੈਕਸ਼ਨ ਕਰਕੇ ਜਦੋਂ ਜਾਣ ਲੱਗੇ ਤਾਂ ਬੱਸ ਸਟੈਂਡ ਦੇ ਅਗਲੇ ਪਾਸੇ ਮਤਲਬ ਕੋਈ ਦੋ ਮੁੰਡੇ ਆਏ ਆ ਮੋਟਰਸਾਈਕਲ 'ਤੇ, ਉਹ ਬੈਗ ਉਹਨਾਂ ਦਾ ਖੋਹ ਕੇ ਲੈ ਗਏ। ਇੱਕ ਮੋਨਾ ਸੀ, ਇੱਕ ਸਰਦਾਰ ਸੀ। ਕਿੰਨੀ ਪੇਮੈਂਟ ਦੱਸ ਰਹੇ ਇਹ? 7,20,000 ਰੁਪਇਆ। ਨਾਕੇ ਨੁਕੇ ਤਾਂ ਕੋਈ ਨਹੀਂ ਲੱਗੇ, ਪਰ ਜਦੋਂ ਫੋਨ ਕੀਤਾ ਤਾਂ SHO ਸਾਹਿਬ ਮੌਕੇ 'ਤੇ ਆ ਗਏ ਸੀ ਅਤੇ ਹੁਣ ਉਹ ਗਏ ਆ ਉੱਧਰ ਜਿੱਧਰ ਨੂੰ ਭੱਜੇ ਆ। ਸਪਲੈਂਡਰ ਸੀ ਕਾਲੇ ਰੰਗ ਦਾ ਅਤੇ ਪਿੱਛੇ ਪਲੇਟ ਜਿਹੜੀ ਚਿੱਟੀ ਸੀ, ਨੰਬਰ ਨਹੀਂ ਲਿਖਿਆ ਹੋਇਆ। ਇਹ ਗੋਪਾਲ ਸ਼ਰਮਾ ਨਾਂ ਦਾ ਜਿਹੜਾ ਮੁਲਾਜ਼ਮ ਹੈ, ਅਤੇ ਬੇਸਣ ਦੀ ਮਿੱਲ ਹੈ ਕੋਟਕਪੂਰੇ, ਉਹਨਾਂ ਦੀ ਇਹ ਉਗਰਾਹੀ ਕਰਦਾ। ਇਹ ਅੱਜ ਤਲਵੰਡੀ ਭਾਈ ਅਤੇ ਆਪਣਾ ਜੀਰਾ ਇਹ ਸਿਟੀ ਤੋਂ ਇਹਨੇ ਕਲੈਕਸ਼ਨ ਕੀਤੀ ਸੀਗੀ। ਕਲੈਕਸ਼ਨ ਕਰਕੇ ਬੱਸ 'ਤੇ ਆਇਆ ਸੀ, ਬੱਸ ਹੀ ਇਹਨਾਂ ਨੇ ਚੜ੍ਹਨਾ ਸੀਗਾ। ਬੱਸ ਦੇ ਇੰਤਜ਼ਾਰ 'ਚ ਖੜ੍ਹੇ ਸੀ ਤਾਂ ਦੋ ਮੋਟਰਸਾਈਕਲ ਸਵਾਰ ਜਿਹੜੇ ਆਏ, ਉਹ ਇਹਦਾ ਬੈਗ ਦੇ ਹੱਥ ਦੇ ਵਿੱਚ ਫੜਿਆ ਸੀ, ਲਮਕਦਾ ਸੀ, ਉਹਨੂੰ ਜਿਹੜਾ ਝਪੱਟਾ ਮਾਰ ਕੇ ਉਹ ਬੈਗ ਖੋਹ ਕੇ ਭੱਜ ਗਿਆ। ਸਰ ਟੋਟਲ ਕਿੰਨੀ ਅਮਾਊਂਟ ਸੀ ਇਹਨਾਂ ਕੋਲ? ਚਲੋ ਇਹ ਦੱਸ ਰਿਹਾ ਵੀ ਅਰਾਊਂਡ 7,00,000 ਰੁਪਇਆ ਸੀ। ਸਰ ਕੋਈ ਹਥਿਆਰ ਵਗੈਰਾ ਸੀ ਇਹਨਾਂ ਕੋਲ? ਵੈਪਨ ਨਹੀਂ ਜੀ ਕੋਈ ਵੀ ਸ਼ੋਅ ਕੀਤਾ, ਕਿਉਂਕਿ ਇਹਨਾਂ ਤੋਂ ਪਿੱਛੋਂ ਆ ਕੇ ਇਹਨਾਂ ਨੇ ਇਹਦੇ ਹੱਥ 'ਚ ਹੀ ਫੜਿਆ ਬੈਗ, ਉਹ ਸਨੈਚ ਕਰਕੇ ਚਲੇ ਜਾ। ਅਸੀਂ ਇਹ ਰਜਿਸਟਰ ਕੇਸ ਨੂੰ ਕਰ ਰਹੇ ਹੈਗੇ, ਉਸ ਤੋਂ ਬਾਅਦ ਇਹਦੀ ਇਨਵੈਸਟੀਗੇਸ਼ਨ ਚੱਲੇਗੀ ਅਤੇ ਇਹਦੇ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੀ, ਅਤੇ ਬੰਦੇ ਫੜੇ ਜਾਣਗੇ। ਹੋਗਾ ਨਵਾਜੀ ਕਾਮ TV ਲਈ ਫਿਰੋਜ਼ਪੁਰ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਭੁੱਲਰ ਦੀ ਰਿਪੋਰਟ।